ਲੁਧਿਆਣਾ ਵਿੱਚ 3 ਪੰਜਾਬ ਬਟਾਲੀਅਨ NCC ਵੱਲੋਂ ਸੇ ਨੋ ਟੂ ਪਲਾਸਟਿਕ ਰੈਲੀ ਕੱਢੀ ਗਈ। ਇਹ ਰੈਲੀ ITI ਤੋਂ ਲੈ ਕੇ ਗਿੱਲ ਚੌਂਕ ਤੱਕ ਕੱਢੀ ਗਈ। ਇਸੇ ਦੌਰਾਨ ਵਿਦਿਆਰਥੀਆਂ ਵੱਲੋਂ ਤੇ ਸਫਾਈ ਕਰਮਚਾਰੀਆਂ ਵੱਲੋਂ ਇਕੱਠੇ ਹੋ ਕੇ ਤਕਰੀਬਨ 79 ਕਿਲੋ ਪਲਾਸਟਿਕ ਇਕੱਠਾ ਕੀਤਾ ਗਿਆ। ਇਸ ਰੈਲੀ ਦੇ ਵਿੱਚ ਤਕਰੀਬਨ 11 ਸਕੂਲਾਂ ਦੇ ਵਿਦਿਆਰਥੀਆਂ ਨੇ ਵੀ ਹਿੱਸਾ ਲਿਆ। ਦੱਸ ਦਈਏ ਕਿ 3 ਪੰਜਾਬ ਬਟਾਲੀਅਨ NCC ਦੇ CEO ਪੰਜਾਬ ਬਟਾਲੀਅਨ ਕਰਨਲ BS ਪੁੰਡੀਰ ਹਨ। ਇਸ ਰੈਲੀ ਦੇ ਸੰਬੰਧ ਵਿੱਚ ਸੂਬੇਦਾਰ ਮੇਜਰ ਗੁਰਮੀਤ ਸਿੰਘ ਦਾ ਕੀ ਕਹਿਣਾ ਰਿਹਾ, ਆਓ ਸੁਣ ਲੈਂਦੇ ਹਾਂ। ਸਰ, ਜਿਹੜਾ ਮਾਰਚ ਕੱਢਿਆ ਗਿਆ ਤਾਂ ਮੇਨ ਮੋਗੀ ਕਿਹਾ ਕਿ ਪਲੋਗਿੰਗ ਦਾ ਮਤਲਬ ਕਿ ਅਸੀਂ ਵਾਕ ਕਰਨੀ ਅਤੇ ਸਾਥ ਆਪਣਾ ਜੋ ਵੀ ਪੋਲੀਥੀਨ ਹੈ ਜਾਂ ਕੋਈ ਖਾਲੀ ਬੋਤਲ ਹੈ ਇਹਨੂੰ ਉਠਾ ਕੇ ਆਪਣੇ ਇਕੱਠੇ ਕਰਕੇ ਇੱਕ ਜਗ੍ਹਾ ਉੱਪਰ ਡੰਪ ਕਰਕੇ ਇਸ ਕੋ ਡਿਸਟ੍ਰੋਇਡ ਕਰ ਦੇਣਾ। ਤੋ ਇਹਦਾ ਮਤਲਬ ਕਿ ਆਪਾਂ ਇੱਕ ਤੋਂ ਪਰਿਆਵਰਨ ਸਾਫ ਰਹੇਗਾ ਔਰ ਦੂਸਰਾ ਜੋ ਆਪਣੇ ਸਵੱਸਥ ਸੰਬੰਧੀ ਜਿਤਨੀ ਵੀ ਬਿਮਾਰੀਆਂ ਉਹ ਅਸੀਂ ਆਪਣੇ ਵਾਕ ਦੇ ਨਾਲ ਇਹਨੂੰ ਦੂਰ ਕਰ ਸਕਦੇ ਹਾਂ ਜੀ। ਅਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਜਨਤਾ ਨੂੰ? ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ, ਜ਼ਿਆਦਾ ਜਨਤਾ ਆਪਣੀ ਪਲੋਗਿੰਗ ਦੇ ਵਿੱਚ ਹਿੱਸਾ ਲਏ ਤਾਂ ਕਿ ਆਪਣੇ ਜੋ ਸਾਰਵਜਨਿਕ ਪਲੇਸ ਹੈ ਉਹਨਾਂ ਨੂੰ ਅੱਛੀ ਪ੍ਰਕਾਰ ਸੇ ਹਮ ਕਹਿ ਕੇ ਬਿਲਕੁਲ ਸਾਫ਼ ਸੁਥਰਾ ਰੱਖ ਸਕੇ ਔਰ ਆਪਣੇ ਸਵਾਸਥਾ ਕੋ ਵੀ ਅੱਛੀ ਪ੍ਰਕਾਰ ਸੇ ਇਸਕੋ ਸਹੀ ਕਰ ਸਕੇ। ਇਸ ਮੌਕੇ ਤੇ ਸੈਨੀਟਰੀ ਇੰਸਪੈਕਟਰ ਮਲਕੀਤ ਸਿੰਘ ਦਾ ਕੀ ਕਹਿਣਾ ਰਿਹਾ, ਆਓ ਸੁਣ ਲੈਂਦੇ ਹਾਂ। ਸਰ, ਜਿਹੜਾ ਅੱਜ ਮਾਰਚ ਕੱਢਿਆ ਗਿਆ ਇੱਕ ਕਿਹਦੇ ਸੰਬੰਧ ਵਿੱਚ ਕੱਢਿਆ ਗਿਆ? ਇਹ ਪਲਾਸਟਿਕ ਨੂੰ ਨੋ ਕਹਿਣ ਦੇ ਲਈ ਸੇ ਨੋ ਟੂ ਪਲਾਸਟਿਕ ਰੈਲੀ ਔਰਗਨਾਈਜ਼ ਕੀਤੀ ਗਈ ਕਾਰਪੋਰੇਸ਼ਨ ਐਂਡ NCC ਕੈਡਿਟਸ ਵੱਲੋਂ ਆਰਮੀ ਦੇ 3rd ਪੰਜਾਬ ਬਟਾਲੀਅਨ ਦੇ ਜੁਆਇੰਟਲੀ ਕੀਤੀ ਗਈ ITI ਤੋਂ ਲੈ ਕੇ ਗਿੱਲ ਰੋਡ ਤੱਕ, ਗਿੱਲ ਚੌਂਕ ਤੱਕ, ਉਸ ਤੋਂ ਮੁੜ ਕੇ ਵਾਪਸ। ਅਤੇ ਇੱਥੇ ਸਟੂਡੈਂਟਸ ਨੇ, ਸਫਾਈ ਕਰਮਚਾਰੀਆਂ ਨੇ ਇਕੱਠੇ ਹੋ ਕੇ 79 kg ਦੇ ਲਗਭਗ ਪਲਾਸਟਿਕ ਇਕੱਠਾ ਕੀਤਾ ਅਤੇ ਉਹਦੇ ਵਿੱਚ ਸਫਾਈ ਕਰਮਚਾਰੀਆਂ ਨੇ, NCC ਕੈਡਿਟਸ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਅਤੇ ਲੋਕਾਂ ਨੂੰ ਇਹ ਪ੍ਰੇਰਿਤ ਕੀਤਾ ਕਿ ਪਲਾਸਟਿਕ ਨੂੰ ਨੋ ਕਹਿਣ, ਪਲਾਸਟਿਕ ਨਾ ਵਰਤਣ। ਇਹ ਲੁਧਿਆਣੇ ਤੋਂ ਆਏ ਨੇ, 11 ਸਕੂਲਾਂ ਤੋਂ ਆਏ ਨੇ, 11 ਸਕੂਲਾਂ ਨੇ 350 ਕੈਡਿਟਸ ਨੇ, ਲਗਭਗ 100 ਦੇ ਕਰੀਬ ਸਫਾਈ ਕਰਮਚਾਰੀ ਸੀ ਸਾਡੇ ਨਾਲ, ਸਾਡੇ ਚੀਫ ਸਾਹਿਬ, ਸੈਂਟਰ ਇੰਸਪੈਕਟਰ ਨੇ ਸਾਰੇ, ਉਹ ਆਰਮੀ ਅਫੀਸਰ ਸੀਗੇ, ਇਹ ਸਾਰਿਆਂ ਨੇ ਪਾਰਟੀਸਪੇਟ ਕੀਤਾ ਔਰ ਖੁਦ ਨਾਲ ਚੱਲ ਕੇ ਔਰ ਖੁਦ ਪਿੱਕ ਕਰਕੇ ਇਹ ਆਪਣਾ ਰੈਲੀ ਨੂੰ ਕਾਮਯਾਬ ਕੀਤਾ। ਕਿਹੜੇ ਕਿਹੜੇ ਡਿਪਾਰਟਮੈਂਟ ਹੈ ਜਿੱਦਾਂ NCC ਵਾਲੇ ਬੱਚੇ ਆ ਅਤੇ ਆਪਣੇ ਆਰਮੀ ਅਫਸਰ ਵੀ ਆ, ਉਸ ਤੋਂ ਇਲਾਵਾ ਕਿਹੜੇ ਕਿਹੜੇ ਮਤਲਬ ਕਿ ਜਿਹਨਾਂ ਨੇ ਤੁਹਾਨੂੰ ਸਹਿਯੋਗ ਦਿੱਤਾ? ਇਹ ਹੈਲਥ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਕਾਰਪੋਰੇਸ਼ਨ, ਮਿਊਂਸਪਲ ਕਾਰਪੋਰੇਸ਼ਨ ਲੁਧਿਆਣਾ ਜ਼ੋਨ 3 ਤੇ ਹੁੰਦੀ, ਜ਼ੋਨ 3 ਦੇ ਕੈਡਿਟ ਆਪਣੇ ਸਫਾਈ ਕਰਮਚਾਰੀ ਸਾਰੇ, ਸੈਂਟਰ ਇੰਸਪੈਕਟਰ ਸੀ, ਚੀਫ ਸਾਹਿਬ ਸੀ, ਇਹ ਸਾਰਿਆਂ ਨੇ ਲੰਬੜਦਾਰ ਸੀ ਸਾਡੇ ਨਾਲ, ਸਾਰਿਆਂ ਨੇ ਪਾਰਟੀਸਪੇਟ ਕੀਤਾ ਇਹਦੇ ਵਿੱਚ। ਕੋਈ ਮੈਸੇਜ ਦੇਣਾ ਚਾਹੋਗੇ? ਮੈਸੇਜ ਇਹ ਹੈ ਕਿ ਸਾਰੇ ਜਿਵੇਂ ਸਾਰੇ ਨਗਰ ਵਾਸੀਆਂ ਨੂੰ ਵੀ, ਹਰ ਇੱਕ ਨੂੰ ਅਸੀਂ ਕਹਾਂਗੇ ਕਿ ਸਿੰਗਲ ਯੂਜ ਪਲਾਸਟਿਕ ਵੀ ਬੰਦ ਕਰਨ, ਬਿਲਕੁਲ ਪਲਾਸਟਿਕ ਬੰਦ ਕਰਨ, ਥਰਮੋਕੋਲ ਬੰਦ ਕਰਨ, ਪਲਾਸਟਿਕ ਦੀਆਂ ਪਲੇਟਾਂ ਕਿੰਨਾ ਵਰਤਣ, ਜਿੱਥੇ ਕਿਤੇ ਲੰਗਰ ਜਾਂ ਕਿਤੇ ਹੋਰ ਕੋਈ ਆਪਣਾ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਉੱਥੇ ਪਲਾਸਟਿਕ ਨੂੰ ਨਾ ਕਹਿਣ, ਸਹਿਯੋਗ ਦੇਣ ਤਾਂ ਕਿ ਸਾਡੇ ਜਿਹੜੇ ਭਾਰਤ ਦੀ ਅੱਗੇ ਤਰੱਕੀ ਹੋ ਸਕੇ। ਰੰਗਲਾ TV ਲਈ ਲੁਧਿਆਣਾ ਤੋਂ ਜਸਵਿੰਦਰ ਸਿੰਘ ਕਾਕਾ ਦੀ ਰਿਪੋਰਟ।